ਇਹ ਹੈਗਾ ਜੀ ਆਪਣਾ 12x14x14 ਦਾ ਬੈਡਰੂਮ। ਇਹ ਹੈਗਾ ਜੀ ਆਪਣਾ ਬਾਥਰੂਮ 14x7 ਦਾ। ਇਹ ਆਪਣਾ ਹੈਗਾ ਜੀ ਡਰੈਸਿੰਗ ਰੂਮ, ਥੋੜ੍ਹਾ ਜਿਹਾ ਕਾਣ 'ਚ ਆ ਪਰ ਕਾਣ ਦੇ ਹਿਸਾਬ ਨਾਲ। ਅਤੇ ਆਹ ਹੈਗਾ ਜੀ ਬੈਡਰੂਮ 14x14 ਦਾ। ਇੱਧਰ ਏਸੀ ਦਾ ਪੁਆਇੰਟ ਆ ਜੀ ਅਤੇ ਇੱਧਰ ਗੋ ਚਲੋ ਥੋੜ੍ਹਾ ਜਿਹਾ ਹਨੇਰਾ ਵਾ, ਕੋਈ ਗੱਲ ਨਹੀਂ। ਇਹ ਹੈਗੀ ਜੀ ਆਪਣੇ ਉੱਪਰ ਵਾਲੀ ਲੋਬੀ। ਇਹ ਹੈਗਾ ਜੀ 24x26 ਦਾ ਲੋਬੀ। ਆਹ ਹੈਗਾ ਕਿਚਨ, ਇਹ ਹੈਗਾ ਜੀ 15x11 ਦਾ। ਅਤੇ ਆਹ ਹੈਗਾ ਜੀ ਕੰਪਿਊਟਰ ਰੂਮ 14x9 ਦਾ। ਅਤੇ ਇਹ ਹੈਗਾ ਜੀ ਆਪਣਾ ਡਰਾਇੰਗ ਰੂਮ 15x13 ਦਾ। ਡਿਜ਼ਾਇਨ ਦੱਸ ਦਿਓ ਵੀ ਇੱਕ ਵਾਰ ਕਿਹੋ ਜਿਹਾ ਲੱਗਿਆ। ਜਦੋਂ ਵਧੀਆ ਲੱਗਿਆ ਨਾ ਤੁਸੀਂ ਜ਼ਰੂਰ ਲਾਈਕ ਅਤੇ ਸ਼ੇਅਰ ਕਰਿਓ। ਥੋੜ੍ਹੀ ਜਿਹੀ ਮੇਰੀ ਆਵਾਜ਼, ਮੈਂ ਥੋੜ੍ਹਾ ਬੋਲਦਾ ਘੱਟ ਹੁੰਦਾ ਇਸ ਕਰਕੇ ਮੈਨੂੰ ਥੋੜ੍ਹੀ ਜਿਹੀ ਠੀਕ ਹੈ ਜੀ। ਅਤੇ ਇਹ ਹੈਗਾ ਜੀ ਆਪਣਾ 10x12 ਦਾ ਬੈਡਰੂਮ। ਵਿੱਚ ਬਾਥਰੂਮ ਅਟੈਚ ਆ। ਚਲੋ ਜੀ ਉੱਪਰ ਲੈ ਕੇ ਚੱਲਦੇ ਹਾਂ ਤੁਹਾਨੂੰ। ਇਹ ਆਪਾਂ ਪੌੜੀਆਂ ਵੀ ਪਲਾਸਟਰ ਕਰਤੀਆਂ ਕਿਉਂਕਿ ਇਹਦੇ ਵਿੱਚ ਜਿਹੜੇ ਪਲੇਟ ਦੇ ਉੱਚੇ ਨੀਵੇਂ ਹੁੰਦੇ ਆ ਪੱਧਰ ਹੋ ਜਾਂਦੇ ਆ, ਨਹੀਂ ਤਾਂ ਫਿਰ ਬਾਅਦ 'ਚ ਬੱਲਾ ਪੱਟੀ 'ਚ ਲੋਡ ਨਹੀਂ ਆਉਂਦਾ। ਇੱਧਰ ਆਪਾਂ ਕੀਤਾ ਨਹੀਂ, ਫਿਰ ਉੱਪਰ ਜਾ ਕੇ ਫਿਰ ਕਰਤਾ। ਠੀਕ ਹੈ ਜੀ, ਇਹ ਆ ਗਈ ਆਪਣੀ ਲੋਬੀ। ਬੋਲੋ ਜੀ, ਆ ਗਿਆ ਵੀਰੇ, ਆ ਗਿਆ ਤਾਂ 5 ਮਿੰਟ। ਆਏਗਾ ਜੀ ਆਪਣਾ ਸੇਮ 14x14 ਦਾ ਬੈਡਰੂਮ।
ਇਹਨਾਂ ਦੇ ਵਿੱਚ ਹੈਂਗਿੰਗ ਲਾਈਟ ਲੱਗਣੀ ਆ। ਅਤੇ ਆਹ ਹੋ ਗਿਆ ਆਪਣਾ ਬੈੱਡ, ਪਰਦੇ ਵਾਲੀ ਜਗ੍ਹਾ ਛੱਡਤੀ ਅਸੀਂ, ਉਹਦੇ ਵਿੱਚ ਇਹ ਹੋਊ ਕਿ ਆਪਣਾ ਪਰਦਾ ਲੱਗ ਜੂ। ਇਹ ਲਓ ਕਫ ਦੇ ਵਿੱਚ ਆ, ਜਦੋਂ ਮਰਜ਼ੀ ਲੜੀ ਲਾਈਟ ਲਾਓ। ਅਤੇ ਇੱਧਰ ਆ ਗਿਆ ਜੀ ਆਪਣਾ ਫਿਰ ਬਾਥਰੂਮ ਅਟੈਚ। ਬਾਥਰੂਮਾਂ ਦੇ ਵਿੱਚ ਤਾਂ ਪਲੇਨ ਹੀ ਵਧੀਆ ਲੱਗਦੇ ਆ, ਬਾਕੀ ਤੁਸੀਂ ਦੱਸ ਦਿਓ ਜਿਵੇਂ ਤੁਹਾਨੂੰ ਵਧੀਆ ਲੱਗਿਆ, ਕਮੈਂਟ ਕਰਿਓ, ਲਾਈਕ ਕਰਿਓ ਅਤੇ ਸ਼ੇਅਰ ਕਰਿਓ। ਆਹ ਹੋ ਗਈ ਜੀ ਆਪਣੀ ਮੌਂਟੀ। ਇਹ ਵੀ 14x14 ਦਾ ਬੈੱਡਰੂਮ ਹੈ, ਇਹ 'ਚ ਵੀਰੇ ਉਹਨਾਂ ਨੇ ਪਲੇਨ ਹੀ ਕਰਵਾਇਆ ਵਾ, ਕਹਿੰਦਾ ਸਿੰਪਲ। ਇਹ ਹੈਗਾ ਜੀ ਆਪਣਾ 12x7 ਦਾ ਡਰੈਸਿੰਗ ਰੂਮ। ਠੀਕ ਹੈ ਜੀ। ਅਤੇ ਇਹ ਹੋ ਗਿਆ ਜੀ 10x10 ਦਾ ਬਾਥਰੂਮ। ਇਹਦੇ ਆਪਾਂ ਚਾਰੇ ਪਾਸੇ ਕੋਪ ਦੇ ਦੀ ਅਤੇ ਵਿਚਾਲੇ ਲਾਈਟਾਂ ਲੱਗ ਜਾਣਗੀਆਂ ਚਾਰ ਜਾਂ ਦੋ, ਬਾਕੀ ਇਹਨਾਂ ਦਾ ਡਿਪੈਂਡ ਨਹੀਂ ਮਾਲਕ ਦੇ ਉੱਤੇ। ਕੰਨ ਦੇ ਵਿੱਚ ਆ ਥੋੜ੍ਹਾ ਜਿਹਾ, ਪਰ ਡਿਜ਼ਾਇਨ ਪੂਰਾ ਨੂੰ ਵਧੀਆ। ਚਲੋ ਕਿ ਬਾਏ।